ਤੇ ਹੁਣ ਵੇਖਦੇ ਹਾਂ ਖਬਰਾਂ ਵਿਸਥਾਰ ਦੇ ਨਾਲ। ਭਾਰਤ ਅਤੇ ਚੀਨ ਦਰਮਿਆਨ ਤਵਾਂਗ ਸੈਕਟਰ 'ਚ ਹੋਈ ਝੜਪ ਤੇ ਵਾਈਟ ਹਾਊਸ ਦਾ ਪ੍ਰਤੀਕਰਮ ਸਾਹਮਣੇ ਆਇਆ। ਭਾਰਤ ਤੇ ਚੀਨ ਵਿਚਾਲੇ ਚੱਲ ਰਹੇ ਤਣਾਅ ਬਾਰੇ ਇੱਕ ਸਵਾਲ ਦੇ ਜਵਾਬ 'ਚ ਵਾਈਟ ਹਾਊਸ ਨੇ ਕਿਹਾ ਕਿ ਅਮਰੀਕਾ ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਵੇਖ ਰਿਹਾ। ਇਹ ਚੰਗੀ ਗੱਲ ਹੈ ਕਿ ਇੱਕ ਝੜਪ ਮਗਰੋਂ ਦੋਵੇਂ ਧਿਰਾਂ ਪਿੱਛੇ ਹਟ ਗਈਆਂ। ਉੱਥੇ ਵਾਈਟ ਹਾਊਸ ਨੇ ਦੋਹਾਂ ਮੁਲਕਾਂ ਨੂੰ ਮਸਲੇ ਦਾ ਹੱਲ ਗੱਲਬਾਤ ਦੇ ਰਾਹੀਂ ਕੱਢਣ ਤੇ ਵੀ ਜ਼ੋਰ ਦਿੱਤਾ ਹੈ। So look, we are glad to hear that both sides appear to have quickly disengaged from the clashes. We are closely monitoring the situation. We encourage India and China to utilize existing bilateral channels to discuss disputed boundaries. We're glad to see that there's been some disengagement on the clashes at this time. ਅੱਗੇ ਵਧਦੇ ਹਾਂ। ਅਮਰੀਕਾ ਦੇ ਸੈਂਡੀ ਹੁੱਕ ਐਲੀਮੈਂਟਰੀ ਸਕੂਲ 'ਚ 10 ਸਾਲ ਪਹਿਲਾਂ ਇੱਕ ਸਿਰਫਰੇ ਵਿਅਕਤੀ ਵੱਲੋਂ ਗੋਲੀਬਾਰੀ ਕੀਤੀ ਗਈ ਸੀ। ਇਸ 'ਚ ਫਸਟ ਗ੍ਰੇਡ ਦੇ 20 ਵਿਦਿਆਰਥੀਆਂ ਅਤੇ 6 ਅਧਿਆਪਕਾਂ ਨੂੰ ਬਿਨਾਂ ਕਿਸੇ ਕਾਰਨ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਇਸ ਦਾ ਦਰਦ ਮ੍ਰਿਤਕਾਂ ਦੇ ਪਰਿਵਾਰਾਂ ਅਤੇ ਉੱਥੇ ਪੜ੍ਹਦੇ ਵਿਦਿਆਰਥੀਆਂ ਦੇ ਮਨਾਂ 'ਚ ਅੱਜ ਵੀ ਤਾਜ਼ਾ ਹੈ। ਇਸ ਦੁਖਦਾਈ ਘਟਨਾ ਦੇ 10 ਸਾਲ ਬੀਤ ਜਾਣ ਮਗਰੋਂ ਵੀ ਅਮਰੀਕਾ 'ਚ ਲਗਾਤਾਰ ਹੋ ਰਹੀਆਂ ਗੋਲੀਬਾਰੀ ਦੀਆਂ ਅਜਿਹੀਆਂ ਘਟਨਾਵਾਂ ਬਾਰੇ ਅਤੇ ਸਕੂਲਸ 'ਚ ਹੋਈ ਗੋਲੀਬਾਰੀ ਤੇ ਪ੍ਰਤੱਖਦਰਸ਼ੀ ਵਿਦਿਆਰਥੀਆਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਵਿਖਾਉਂਦੇ ਹਾਂ ਇਸ ਬਾਰੇ ਇੱਕ ਵਿਸ਼ੇਸ਼ ਰਿਪੋਰਟ। My name is Jackie. I was 7 years old when I was attending Sandy Hook School in 2012, and I was in 2nd grade. I think the biggest takeaway is the fact that this is still happening. We thought right after that this would never have to happen again, and it's still happening. Gun violence right now is an epidemic. No child should have to learn that in 2nd grade when they're hiding in their cubby. I made a promise to myself that no one else would have to go through what I went through. That promise is broken time and time after again. We're working towards gun violence prevention because we've suffered so much and we don't want to see that with other people. My name is Nicole, and on December 14th, 2012, I was a 2nd grader at Sandy Hook Elementary School. I think the pain honestly never really, you learn to grow around it, but it never goes away as some people may think. The elementary students, we were so young, so it really was all we knew. And to grow up in a world where this can happen. Seeing it happen over and over again has definitely sparked that we need change and we need serious life-saving federal action, and I think an assault weapons ban would just be so crucial. We saw the impacts and the decrease in mass shootings it had when it was enacted in 1994, so we know the change that can be made. The strength that our community has, that will always be there, and it's a beautiful thing to watch everyone come together and fight for change. ਹੁਣ ਤੋਰਦੇ ਹਾਂ ਅੱਗੇ। ਅਮਰੀਕਾ 'ਚ ਸਿਹਤ ਸਹੂਲਤਾਂ ਬਹੁਤ ਮਹਿੰਗੀਆਂ ਨੇ ਅਤੇ ਇਹਨਾਂ ਨੂੰ ਆਮ ਵਿਅਕਤੀ ਦੀ ਪਹੁੰਚ 'ਚ ਲਿਆਉਣ ਦੇ ਲਈ ਕਿਫਾਇਤੀ ਪ੍ਰੀਮੀਅਮ ਅਤੇ ਸਰਕਾਰੀ ਤੌਰ 'ਤੇ ਸਿਹਤ ਬੀਮਾ ਉਪਲਬਧ ਕਰਵਾਇਆ ਜਾਂਦਾ ਹੈ। ਕੈਲੀਫੋਰਨੀਆ ਸੂਬੇ 'ਚ ਆਮ ਲੋਕ ਹੈਲਥ ਬੀਮਾ ਲੈ ਸਕਦੇ ਨੇ ਅਤੇ ਹੁਣ ਸਾਲ 2023 ਲਈ ਕਵਰਡ ਕੈਲੀਫੋਰਨੀਆ 'ਚ ਹੈਲਥ ਬੀਮਾ ਦੀ ਓਪਨ ਐਨਰੋਲਮੈਂਟ ਸ਼ੁਰੂ ਹੋ ਚੁੱਕੀ ਹੈ। ਕਦ ਤੱਕ ਕਵਰਡ ਕੈਲੀਫੋਰਨੀਆ ਦੀ ਇਹ ਓਪਨ ਐਨਰੋਲਮੈਂਟ ਜਾਰੀ ਰਹੇਗੀ ਅਤੇ ਸਾਲ 2023 ਲਈ ਕੀ ਬਦਲਾਅ ਇਸ 'ਚ ਕੀਤੇ ਗਏ ਨੇ, ਇਸ ਬਾਰੇ ਕੈਲੀਫੋਰਨੀਆ ਸੂਬੇ ਦੇ ਫ੍ਰਿਜ਼ਨੋ ਸ਼ਹਿਰ 'ਚ ਮੌਜੂਦ ਸਾਡੇ ਸਹਿਯੋਗੀ ਕੁਮਾਰ ਸੰਜੀਵ ਨੇ ਕਵਰਡ ਕੈਲੀਫੋਰਨੀਆ ਦੇ ਅਧਿਕਾਰਤ ਏਜੰਟ ਜਗਦੀਪ ਸਿੰਘ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਮਰੀਕਾ ਦੇ ਵਿੱਚ ਸਿਹਤ ਸਹੂਲਤਾਂ ਯਾਨੀ ਮੈਡੀਕਲ ਸਰਵਿਸਿਜ਼ ਬਹੁਤ ਮਹਿੰਗੀਆਂ ਹੈ। ਹਰ ਕਿਸੇ ਨੂੰ ਹੈਲਥ ਇੰਸ਼ੋਰੈਂਸ 'ਤੇ ਡਿਪੈਂਡ ਹੋਣਾ ਪੈਂਦਾ ਔਰ ਹਰ ਸਾਲ ਸਰਕਾਰ ਵੱਲੋਂ ਜਿਹੜੀ ਹੈ ਇੱਕ ਪਾਲਿਸੀ ਲਿਆਂਦੀ ਜਾਂਦੀ ਹੈ ਔਰ ਇੱਕ ਇੰਸ਼ੋਰੈਂਸ ਜਿਹੜੀ ਹੈ ਉਹ ਹਰ ਇੱਕ ਦੀ ਕੀਤੀ ਜਾਂਦੀ ਹੈ, ਚਾਹੇ ਉਹ ਮੈਡੀਕਲ ਹੋਵੇ, ਫ੍ਰੀ ਇੰਸ਼ੋਰੈਂਸ ਹੋਵੇ, ਚਾਹੇ ਉੱਤੇ ਤੁਹਾਨੂੰ ਪ੍ਰੀਮੀਅਮ ਪੇ ਕਰਨਾ ਪਵੇ। ਉਸੇ ਤਰ੍ਹਾਂ ਕਵਰਡ ਕੈਲੀਫੋਰਨੀਆ ਜਿਹੜੀ ਆ ਉਹਦੇ ਵੱਲੋਂ ਵੀ ਇੰਸ਼ੋਰੈਂਸ ਹਰ ਸਾਲ ਕੀਤੀ ਜਾਂਦੀ ਹੈ ਔਰ ਇਸ ਵੇਲੇ ਕਵਰਡ ਕੈਲੀਫੋਰਨੀਆ ਦੇ ਵੱਲੋਂ ਜਿਹੜੀ ਓਪਨ ਐਨਰੋਲਮੈਂਟ ਉਹ ਖੁੱਲ੍ਹੀ ਹੋਈ ਹੈ। ਇਸ ਵਾਰ ਕੀ ਚੇਂਜਿਸ ਆਈਆਂ ਨੇ ਕੈਲੀਫੋਰਨੀਆ ਵਿੱਚ ਹੈਲਥ ਇੰਸ਼ੋਰੈਂਸ ਦੇ ਮਾਮਲੇ ਦੇ ਵਿੱਚ ਔਰ ਕਦੋਂ ਤੱਕ ਇਹ ਜਿਹੜੀ ਓਪਨ ਐਨਰੋਲਮੈਂਟ ਖੁੱਲ੍ਹੀ ਇਹਦੇ ਬਾਰੇ ਗੱਲਬਾਤ ਕਰਨ ਲਈ ਆਥੋਰਾਈਜ਼ਡ ਏਜੰਟ ਜਗਦੀਪ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਗਦੀਪ ਜੀ, ਇਸ ਵਾਰ ਜਿਹੜੀ ਕਵਰਡ ਕੈਲੀਫੋਰਨੀਆ ਦੀ ਐਨਰੋਲਮੈਂਟ ਖੁੱਲ੍ਹੀ ਹੈ, ਇਹ ਕਦੋਂ ਤੋਂ ਖੁੱਲ੍ਹੀ ਹੈ ਔਰ ਐਨਰੋਲਮੈਂਟ ਕਦੋਂ ਤੱਕ ਜਾਰੀ ਰਹੇਗੀ? ਬਿਲਕੁਲ ਸੰਜੀਵ ਜੀ, ਸਤਿ ਸ਼੍ਰੀ ਅਕਾਲ ਸੁਣਨ ਵਾਲੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ। ਕਵਰਡ ਕੈਲੀਫੋਰਨੀਆ ਦੀ ਇਹ 10ਵੀਂ ਓਪਨ ਐਨਰੋਲਮੈਂਟ ਹੈ ਜਿਹੜੀ ਨਵੰਬਰ 1, 2022 ਤੋਂ ਲੈ ਕੇ ਜਨਵਰੀ 31, 2023 ਤੱਕ ਓਪਨ ਰਹੇਗੀ। ਔਰ ਇਹਦੇ ਵਿੱਚ ਕੀ ਕੀ ਹੁੰਦਾ ਓਪਨ ਐਨਰੋਲਮੈਂਟ ਦੇ ਵਿੱਚ? ਕੋਈ ਵੀ ਕਰਾ ਸਕਦਾ ਜਾਂ ਇਸ ਤੋਂ ਬਾਅਦ ਵੀ ਹੋ ਸਕਦੀ ਹੈ? ਕੀ ਇਹਦਾ ਕੀ ਹੁੰਦਾ, ਫੋਲੋ ਕੀ ਕਰਨਾ ਪੈਂਦਾ? ਓਪਨ ਐਨਰੋਲਮੈਂਟ ਦੇ ਵਿੱਚ ਜੀ ਤੁਸੀਂ ਇੱਕ ਤਾਂ ਇੰਸ਼ੋਰੈਂਸ ਲੈ ਸਕਦੇ ਹੋ
ਜਦੋਂ ਓਪਨ ਇਨਰੋਲਮੈਂਟ ਐਕਸਪਾਇਰ ਹੋ ਜਾਂਦੀ ਉਦੋਂ ਤੁਸੀਂ ਪ੍ਰਾਈਵੇਟ ਇੰਸ਼ੋਰੈਂਸ ਨਹੀਂ ਬਾਏ ਕਰ ਸਕਦੇ। ਅਤੇ ਜੇ ਕਿਸੇ ਨੇ ਕੋਈ ਆਪਦਾ ਪਲਾਨ ਚੇਂਜ ਕਰਨਾ ਤਾਂ ਉਹ ਪਲਾਨ ਵੀ ਚੇਂਜ ਕਰ ਸਕਦਾ ਹੈ। ਹੁਣ ਮੇਰੀ ਸਾਰੇ ਆਪਣੇ ਦਰਸ਼ਕਾਂ ਨੂੰ ਇਹੀ ਗੁਜ਼ਾਰਿਸ਼ ਰਹੇਗੀ ਵੀ ਓਪਨ ਇਨਰੋਲਮੈਂਟ ਦੇ ਵਿੱਚ ਜੇ ਤੁਸੀਂ ਹੈਲਥ ਇੰਸ਼ੋਰੈਂਸ ਲੈਣੀ ਚਾਹੁੰਦੇ ਹੋ ਤਾਂ ਇਨਰੋਲ ਜ਼ਰੂਰ ਕਰ ਲਵੋ। ਔਰ ਜੇ ਓਪਨ ਇਨਰੋਲਮੈਂਟ ਦੀ ਗੱਲ ਕਰੀਏ ਤੇ ਜੇ ਬੰਦਾ ਕੋਈ ਅੱਜ ਇਨਰੋਲ ਕਰਦਾ ਜਾਂ ਜਿਹਨੇ 1 ਨਵੰਬਰ ਨੂੰ ਇਨਰੋਲ ਕੀਤਾ ਜਾਂ ਦਸੰਬਰ ਦੇ ਵਿੱਚ ਜਾ ਕੇ ਇਨਰੋਲ ਕਰਦਾ ਹੈਗਾ, ਜਿੱਦਾਂ ਤੁਸੀਂ ਕਿਹਾ ਵੀ ਇੰਨੀ ਤਰੀਕ ਤੱਕ ਖੁੱਲ੍ਹੀ ਹੈਗੀ ਆ, ਅਤੇ ਉਹਨੂੰ ਜਿਹੜੀ ਉਹ ਇਫੈਕਟਿਵ ਕਦੋਂ ਹੋਏਗੀ? ਬਿਲਕੁਲ, ਜਿਹੜਾ ਜੀ ਜਿਵੇਂ ਦਸੰਬਰ 31 ਤੋਂ ਪਹਿਲਾਂ ਇਨਰੋਲ ਹੋਣ ਵਾਲੇ ਨੂੰ ਜਨਵਰੀ 1 ਦੀ ਇਫੈਕਟਿਵ ਡੇਟ ਮਿਲ ਜਾਏਗੀ। ਜਨਵਰੀ 31 ਤੋਂ ਪਹਿਲਾਂ ਇਨਰੋਲ ਹੋਣ ਵਾਲੇ ਨੂੰ ਫਰਵਰੀ 1 ਦੀ ਇਫੈਕਟਿਵ ਡੇਟ ਮਿਲੇਗੀ। ਅਤੇ ਫਰਵਰੀ ਤੋਂ ਬਾਅਦ ਤੁਸੀਂ ਜੇਕਰ ਅਮਰੀਕਾ ਦੇ ਵਿੱਚ ਆਲਰੇਡੀ ਪ੍ਰੈਜ਼ੈਂਟ ਹੋ ਅਤੇ ਤੁਸੀਂ ਇੰਸ਼ੋਰੈਂਸ ਨਹੀਂ ਲਈ ਤਾਂ ਤੁਸੀਂ ਫਿਰ ਲੈ ਨਹੀਂ ਸਕਦੇ। ਕੁਮਾਰ ਸਿੰਘ ਜੀ, PTC ਨਿਊਜ਼, ਫਰੈਜ਼ਨੋ, ਕੈਲੀਫੋਰਨੀਆ। ਅੱਗੇ ਵਧਦੇ ਹਾਂ। ਨਾਰਥ ਕੈਰੋਲੀਨਾ ਦੀ ਮੂਰ ਕਾਊਂਟੀ 'ਚ ਅਣਪਛਾਤਿਆਂ ਵੱਲੋਂ ਬਿਜਲੀ ਘਰਾਂ ਤੇ ਗੋਲੀਬਾਰੀ ਕਰ ਭਾਰੀ ਨੁਕਸਾਨ ਪਹੁੰਚਾਇਆ ਗਿਆ ਸੀ। ਇਸ ਕਾਰਨ ਇਸ ਇਲਾਕੇ 'ਚ ਕਰੀਬ 35,000 ਲੋਕ ਬਿਜਲੀ ਸਪਲਾਈ ਤੋਂ ਵਾਂਝੇ ਹੋ ਗਏ। ਪਰ ਹੁਣ ਇਸ ਤਰ੍ਹਾਂ ਦੇ ਹੋਰ ਵੀ ਹਮਲੇ ਹੋ ਰਹੇ ਨੇ। ਇਸ ਲਈ ਫੈਡਰਲ ਏਜੰਸੀ FBI ਵੀ ਇਸ ਤਫਤੀਸ਼ 'ਚ ਸ਼ਾਮਲ ਹੋ ਚੁੱਕੀ ਹੈ। ਨਾਰਥ ਕੈਰੋਲੀਨਾ ਹਮਲੇ ਤੋਂ ਬਾਅਦ ਅਜਿਹੇ ਘਰੇਲੂ ਅੱਤਵਾਦੀ ਹਮਲਿਆਂ ਦਾ ਖਤਰਾ ਹੁਣ ਬਹੁਤ ਜ਼ਿਆਦਾ ਮਹਿਸੂਸ ਕੀਤਾ ਜਾ ਰਿਹਾ ਹੈ। ਇਸ ਬਾਰੇ ਵੇਖਦੇ ਹਾਂ ਨਿਊਯਾਰਕ ਤੋਂ ਇੱਕ ਖਾਸ ਰਿਪੋਰਟ। ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਨਾਰਥ ਕੈਰੋਲੀਨਾ ਦੀ ਮੂਰ ਕਾਊਂਟੀ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕੁਝ ਬਿਜਲੀ ਘਰਾਂ ਦੇ ਉੱਤੇ ਹਮਲੇ ਕਰਕੇ ਉਹਨਾਂ ਨੂੰ ਭਾਰੀ ਨੁਕਸਾਨ ਪਹੁੰਚਾਇਆ ਗਿਆ ਸੀ। ਇਸ ਕਾਰਨ 35 ਤੋਂ 40 ਹਜ਼ਾਰ ਲੋਕ ਕਈ ਦਿਨਾਂ ਤੱਕ ਬਿਜਲੀ ਸਪਲਾਈ ਤੋਂ ਵਾਂਝੇ ਰਹੇ ਸਨ। ਪੂਰੀ ਕੋਸ਼ਿਸ਼ ਕੀਤੀ ਗਈ, ਫਿਰ ਵੀ ਇਸ ਸਪਲਾਈ ਨੂੰ ਚਾਲੂ ਕਰਨ ਵਿੱਚ 4 ਦਿਨ ਦਾ ਸਮਾਂ ਲੱਗ ਗਿਆ। ਗਵਰਨਰ ਨਾਰਥ ਕੈਰੋਲੀਨਾ ਵੱਲੋਂ ਇਸ ਨੂੰ ਘਰੇਲੂ ਅੱਤਵਾਦ ਕਹਿੰਦੇ ਹੋਏ ਅਜਿਹੇ ਹਮਲਿਆਂ ਲਈ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਗਈ ਹੈ। ਆਓ ਦੇਖਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ। We know is that this was an intentional, planned, specific attack against an entire community that plunged 45,000 people into darkness for 4 days. Could very well be a domestic terrorism situation. It depends on the definition of the crime. What we know is the effect of what occurred here. What we know is that there should be extensive punishment for someone who did this, and we need to make sure that we are protecting our electric grid from terrorism, from these kinds of acts. I had conversations with Homeland Security Secretary Mayorkas the other night. There are thousands of these substations across the country. We need to make sure that this kind of thing doesn't happen again. It is unacceptable. ਪਰੰਤੂ ਇਸ ਤਰ੍ਹਾਂ ਦੇ ਹੋਰ ਹਮਲੇ ਵੀ ਹੋ ਚੁੱਕੇ ਹਨ। ਇਸ ਲਈ ਫੈਡਰਲ ਏਜੰਸੀ FBI ਵੀ ਇਸ ਤਫਤੀਸ਼ ਵਿੱਚ ਹੁਣ ਸ਼ਾਮਲ ਹੋ ਚੁੱਕੀ ਹੈ। ਭਾਵੇਂ ਨਾਰਥ ਕੈਰੋਲੀਨਾ ਵਿੱਚ ਹੋਏ ਹਮਲੇ ਦਾ ਕੋਈ ਮੰਤਵ ਅਜੇ ਤੱਕ ਸਾਹਮਣੇ ਨਹੀਂ ਆ ਸਕਿਆ, ਪਰੰਤੂ ਇਸ ਤੋਂ ਪਹਿਲਾਂ ਸਿਲੀਕਨ ਵੈਲੀ ਵਿੱਚ ਕਾਫੀ ਦੇਰ ਪਹਿਲਾਂ ਸਨਾਈਪਰ ਗਨ ਨਾਲ ਹਮਲਾ ਕਰਕੇ ਇੱਕ ਗ੍ਰਿਡ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਪਰੰਤੂ ਕਿਉਂਕਿ ਇਸ ਇਲਾਕੇ ਨੂੰ ਜਲਦੀ ਨਾਲ ਕਿਸੇ ਹੋਰ ਬਿਜਲੀ ਘਰ ਤੋਂ ਪਾਵਰ ਦੇ ਕੇ ਬਿਜਲੀ ਚਾਲੂ ਕਰ ਦਿੱਤੀ ਗਈ ਸੀ, ਇਸ ਲਈ ਇਸ ਨੂੰ ਜ਼ਿਆਦਾ ਖਤਰਨਾਕ ਨਹੀਂ ਸਮਝਿਆ ਗਿਆ। ਪਰੰਤੂ ਇਸ ਤਰ੍ਹਾਂ ਦੇ ਹਮਲੇ ਸਿਆਟਲ, ਵਾਸ਼ਿੰਗਟਨ ਅਤੇ ਓਰੇਗਨ ਸੂਬੇ ਵਿੱਚ ਪਹਿਲਾਂ ਹੋ ਚੁੱਕੇ ਹਨ, ਜਿਸ ਵਿੱਚ ਵੱਖ-ਵੱਖ ਤਰੀਕਿਆਂ ਦੇ ਨਾਲ ਬਿਜਲੀ ਘਰਾਂ ਨੂੰ ਨੁਕਸਾਨ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਅਤੇ ਓਹਾਇਓ ਵਿੱਚ 3 ਲੋਕ ਇਸ ਤਰ੍ਹਾਂ ਦੇ ਹਮਲੇ ਦੀ ਸਾਜ਼ਿਸ਼ ਵਿੱਚ ਗ੍ਰਿਫਤਾਰ ਹੋ ਚੁੱਕੇ ਹਨ। ਕੁਝ ਘਰੇਲੂ ਪਰੰਤੂ ਅਲੱਗ ਤਰ੍ਹਾਂ ਦੇ ਵਿਚਾਰ ਰੱਖਣ ਵਾਲੇ ਲੋਕ ਅਜਿਹੇ ਹਮਲਿਆਂ ਦਾ ਸੱਦਾ ਦੇ ਰਹੇ ਹਨ। ਪਰੰਤੂ ਨਾਰਥ ਕੈਰੋਲੀਨਾ ਵਾਲੇ ਹਮਲੇ ਤੇ ਬਾਅਦ ਅਜਿਹੇ ਘਰੇਲੂ ਹਮਲਿਆਂ ਦਾ ਖਤਰਾ ਹੁਣ ਬਹੁਤ ਜ਼ਿਆਦਾ ਮਹਿਸੂਸ ਕੀਤਾ ਜਾ ਰਿਹਾ ਹੈ। ਅਮਰੀਕਾ ਵਿੱਚ ਬਿਜਲੀ ਦੀ ਸਪਲਾਈ ਅਤੇ ਪੈਦਾਵਾਰ ਸਰਕਾਰੀ ਅਤੇ ਪ੍ਰਾਈਵੇਟ ਅਦਾਰਿਆਂ ਵੱਲੋਂ ਮਿਲ ਕੇ ਹੁੰਦੀ ਹੈ। ਬਿਜਲੀ ਘਰ ਵੀ ਆਮ ਤੌਰ ਤੇ ਦੂਰ ਦਰੇਡੇ ਉਜਾੜ ਇਲਾਕਿਆਂ ਦੇ ਵਿੱਚ ਬਣਾਏ ਗਏ ਹਨ। 1000 ਤੋਂ ਉੱਪਰ ਅਜਿਹੇ ਬਿਜਲੀ ਘਰ ਹਨ ਜਿਨ੍ਹਾਂ ਦੀ ਕੋਈ ਸੁਰੱਖਿਆ ਨਹੀਂ ਹੁੰਦੀ, ਅਤੇ ਅਜਿਹੇ ਦੂਰ ਦਰਾਡੇ ਇਲਾਕਿਆਂ ਵਿੱਚ ਆਵਾਜਾਈ ਦੇ ਸਾਧਨ ਜਾਂ ਸੜਕਾਂ ਵੀ ਇੰਨੀਆਂ ਵਧੀਆ ਨਹੀਂ ਹਨ ਕਿ ਜਦੋਂ ਕੋਈ ਹਾਦਸਾ ਹੋ ਜਾਵੇ ਤਾਂ ਰਿਪੇਅਰ ਦੇ ਲਈ ਉੱਥੇ ਜਾਣ ਆਉਣ ਅਤੇ ਸਮਾਨ ਲਿਜਾਣ ਲਈ ਜ਼ਿਆਦਾ ਸਮਾਂ ਲੱਗਣ ਦੀ ਸੰਭਾਵਨਾ ਰਹਿੰਦੀ ਹੈ। ਹੁਣ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਹਮਲਿਆਂ ਨੂੰ ਰੋਕਣ ਲਈ ਵਿਉਂਤਬੰਦੀ ਕੀਤੀ ਜਾ ਰਹੀ ਹੈ। ਅਮਰੀਕਾ ਭਾਵੇਂ ਬਹੁਤ ਸੁਰੱਖਿਅਤ ਦੇਸ਼ ਹੈ ਅਤੇ ਹਰ ਕੋਈ ਇੱਥੇ ਬਹੁਤ ਸੁਰੱਖਿਅਤ ਮਹਿਸੂਸ ਕਰਦਾ ਹੈ, ਪਰੰਤੂ ਇਹ ਜੋ ਘਰੇਲੂ ਅੱਤਵਾਦ ਹੈ, ਟੈਰਰਿਜ਼ਮ ਹੈ, ਇਸ ਦੇ ਲਈ ਸਰਕਾਰ ਵੱਲੋਂ ਬਹੁਤ ਸੰਜੀਦਗੀ ਨਾਲ ਸੋਚਿਆ ਜਾ ਰਿਹਾ ਹੈ ਕਿ ਇਸ ਦੇ ਉੱਤੇ ਕਿਵੇਂ ਕਾਬੂ ਪਾਉਣਾ ਹੈ। ਉਮੀਦ ਹੈ ਕਿ ਇਸ ਦੇ ਉੱਤੇ ਸਰਕਾਰ ਕਾਬੂ ਪਾ ਲਏਗੀ ਅਤੇ ਅਜਿਹੇ ਕੋਈ ਵਾਕਿਆ ਨਹੀਂ ਹੋਣਗੇ ਜਿਸ ਦੇ ਨਾਲ ਕਿ ਅਫਰਾ ਤਫਰੀ ਫੈਲ ਸਕੇ। ਗੁਰਿੰਦਰ ਰੋਟੀ, PTC ਨਿਊਜ਼ ਲਈ ਨਿਊਯਾਰਕ ਤੋਂ। ਇਸ ਦੇ ਨਾਲ ਰੁਕਾਂਗੇ ਇੱਥੇ ਛੋਟੇ ਜਿਹੇ ਬ੍ਰੇਕ ਦੇ ਲਈ। ਬ੍ਰੇਕ ਦੇ ਉਸ ਪਾਰ ਰੁਕ ਕਰਾਂਗੇ। ਬ੍ਰੇਕ ਤੋਂ ਬਾਅਦ ਤੁਹਾਡੇ ਸਾਰਿਆਂ ਦਾ ਸਵਾਗਤ ਹੈ PTC ਨਾਰਥ ਅਮਰੀਕਾ ਨਿਊਜ਼ ਬੁਲੇਟਿਨ ਦੇ ਵਿੱਚ। ਟੋਰਾਂਟੋ ਤੋਂ ਮੈਂ ਹਾਂ ਜਸਲੀਨ ਕੌਰ ਤੇ ਹੁਣ ਰੁਕ ਕਰਾਂਗੇ ਕੈਨੇਡਾ ਦੀਆਂ ਖਾਸ ਸਰਗਰਮੀਆਂ ਦਾ। ਕੈਨੇਡਾ ਦੇ ਵਿੱਚ ਲਗਾਤਾਰ ਵਧ ਰਹੇ COVID-19, ਫਲੂ ਅਤੇ RSV ਦੇ ਮਾਮਲਿਆਂ ਦੇ ਕਾਰਨ ਹੈਲਥ ਕੇਅਰ ਸਿਸਟਮ ਉੱਤੇ ਜ਼ੋਰ ਪੈ ਰਿਹਾ ਹੈ। ਕੈਨੇਡਾ ਦੇ ਸਿਹਤ ਮੰਤਰੀ ਜੌਨ ਈਵ ਡੂਕਲੋ ਨੇ
ਕੋਵਿਡ-19 ਮਹਾਮਾਰੀ, ਕੋਵਿਡ ਤੋਂ ਬਾਅਦ ਦੀਆਂ ਸਥਿਤੀਆਂ ਅਤੇ ਹੋਰ ਜਨਤਕ ਸਿਹਤ ਚਿੰਤਾਵਾਂ ਬਾਰੇ ਜਾਣਕਾਰੀ ਸਾਂਝੀ ਕੀਤੀ। ਇਸ ਮੌਕੇ ਕੈਨੇਡਾ ਦੀ ਚੀਫ ਪਬਲਿਕ ਹੈਲਥ ਆਫਿਸਰ ਡਾਕਟਰ ਥੈਰੇਸਾ ਟੈਮ ਵੀ ਹਾਜ਼ਰ ਸਨ, ਜਿਨ੍ਹਾਂ ਨੇ ਲੋਕਾਂ ਨੂੰ ਸਿਹਤ ਦਾ ਖਾਸ ਖਿਆਲ ਰੱਖਣ ਅਤੇ ਫਲੂ ਸ਼ਾਟਸ ਲਗਵਾਉਣ ਦੀ ਅਪੀਲ ਕੀਤੀ। Parents and caregivers have been particularly concerned about their difficulty to find children's analgesics. As of today, over 2 million additional bottles of these medicines have been made available to parents and caregivers through increased domestic supply and foreign importation. I can also confirm that the drug company Alon estimates that an additional 800,000 bottles for this month will be available at pharmacies and retailers across Canada. The influx of new products should help parents manage their kids' symptoms at home as we continue to experience a surge of respiratory illnesses across the country. In Canada, variations in population level of immunity and current global trends suggest that an uptick in COVID-19 could occur in the new year. In recent weeks, genetic sequencing data on SARS-CoV-2 viruses show continuing increase in immune-evasive variants, notably BQ1 and BQ1.1, while the previously dominant BA5 lineage variants are declining. With the increased prominence of these variants in Canada, at a minimum, we could see a slower decline and a higher plateau in the number of infections, as well as hospital admissions in Canada, as this respiratory virus season plays out. Ontario ਸਰਕਾਰ ਵੱਲੋਂ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥਸ ਦੇ ਵਿੱਚ ਹਾਈ ਸਕੂਲ ਕੋਰਸਿਸ ਨੂੰ ਅਪਡੇਟ ਕਰਨ ਦਾ ਐਲਾਨ ਕੀਤਾ ਗਿਆ ਹੈ, ਜਿਸ ਵਿੱਚ ਸਕਿੱਲ ਟ੍ਰੇਡਸ ਨਾਲ ਸੰਬੰਧਿਤ ਸਿੱਖਿਆ ਵੀ ਸ਼ਾਮਿਲ ਹੈ। ਮਿਸੀਸਾਗਾ ਵਿਖੇ ਸਥਿਤ ਐਰੋਸਪੇਸ ਹੈੱਡਕੁਆਰਟਰਸ ਦੇ ਵਿੱਚ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਓਨਟਾਰੀਓ ਦੇ ਸਿੱਖਿਆ ਮੰਤਰੀ ਸਟੀਫਨ ਲੈਚੇ ਨੇ ਆਖਿਆ ਕਿ ਇਸ ਨਾਲ ਇਹ ਯਕੀਨੀ ਬਣਾਇਆ ਜਾ ਸਕੇਗਾ ਕਿ ਵਿਦਿਆਰਥੀਆਂ ਕੋਲ ਗਲੋਬਲ ਇਕਨੋਮਿਕ, ਵਿਗਿਆਨਕ ਅਤੇ ਸਮਾਜ ਦੀ ਅਗਵਾਈ ਕਰਨ ਲਈ ਅਤ ਆਧੁਨਿਕ ਡਿਜੀਟਲ ਸਾਖਰਤਾ ਅਤੇ ਆਧੁਨਿਕ ਤਕਨੀਕੀ ਹੁਨਰ ਹਨ। ਦੱਸ ਦਈਏ ਕਿ 10ਵੀਂ ਜਮਾਤ ਦੀ ਕੰਪਿਊਟਰ ਸਟੱਡੀਜ਼ ਦੇ ਵਿੱਚ ਸ਼ਾਮਿਲ ਕੀਤਾ ਗਿਆ ਨਵਾਂ ਕੋਰਸ ਸਤੰਬਰ 2023 ਤੋਂ ਸ਼ੁਰੂ ਹੋਏਗਾ ਅਤੇ 9ਵੀਂ ਤੇ 10ਵੀਂ ਜਮਾਤ ਦੇ ਟੈਕਨੋਲੋਜੀਕਲ ਐਜੂਕੇਸ਼ਨ ਦੇ ਰਿਵਾਈਜ਼ਡ ਕੋਰਸਿਸ ਉਸ ਤੋਂ ਅਗਲੇ ਸਾਲ ਸ਼ੁਰੂ ਹੋਣਗੇ। We're taking another step forward to ensure that our kids are prepared for the jobs of the future. The change we're unveiling will provide students with hands-on experience with technology. It's going to start to expose them to real-life problem solving while enhancing learning that focuses on giving these young people the skills they need to think critically, to dream boldly, and to chart a new path forward within our economy. Our focus, part of this announcement to modernize the computer studies and technology education curriculum, is all about ensuring our students have the most up-to-date curriculum that strengthens life and job skills, leads them to rewarding careers in technology and innovation in the skilled trades, and ultimately gives them the ability to make a good wage, a good paying job, and is our mission. ਬਰੈਂਪਟਨ ਇਮੀਗ੍ਰੇਸ਼ਨ ਕੰਸਲਟੈਂਸੀ ਵੱਲੋਂ 2 ਦਿਨਾਂ ਲਈ ਇਮੀਗ੍ਰੇਸ਼ਨ ਫੇਅਰ ਆਯੋਜਿਤ ਕੀਤਾ ਗਿਆ, ਜਿਸ ਵਿੱਚ ਲੋਕਾਂ ਨੂੰ ਇਮੀਗ੍ਰੇਸ਼ਨ ਸੰਬੰਧੀ ਫ੍ਰੀ ਕੰਸਲਟੇਸ਼ਨਸ ਦਿੱਤੀਆਂ ਗਈਆਂ ਤੇ ਨਾਲ ਹੀ ਇਮੀਗ੍ਰੇਸ਼ਨ ਸੰਬੰਧੀ ਆ ਰਹੀਆਂ ਦਿੱਕਤਾਂ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਗਈ। ਕੈਨੇਡਾ ਦਾ ਬੁਨਿਆਦੀ ਅਤੇ ਸਭ ਤੋਂ ਜ਼ਰੂਰੀ ਮੰਨਿਆ ਜਾਣ ਵਾਲਾ ਖੇਤਰ ਇਮੀਗ੍ਰੇਸ਼ਨ ਦਾ ਹੈ। ਹਰ ਸਾਲ ਕੈਨੇਡਾ ਵਿੱਚ ਦੁਨੀਆ ਭਰ ਤੋਂ ਲੱਖਾਂ ਇਮੀਗ੍ਰੈਂਟਸ ਆਉਂਦੇ ਹਨ। ਇਹਨਾਂ ਪ੍ਰਵਾਸੀਆਂ ਦੀ ਸਹਾਇਤਾ ਅਤੇ ਉਹਨਾਂ ਨੂੰ ਸਹੀ ਰਾਹ ਦਿਖਾਉਣ ਵਾਸਤੇ ਵੱਖ-ਵੱਖ ਇਮੀਗ੍ਰੇਸ਼ਨ ਸੇਵਾਵਾਂ ਲੋਕਾਂ ਵਾਸਤੇ ਉਪਲਬਧ ਹਨ, ਜਿਨ੍ਹਾਂ ਵਿੱਚੋਂ ਬਰੈਂਪਟਨ ਇਮੀਗ੍ਰੇਸ਼ਨ ਕੰਸਲਟੈਂਟਸ ਕੈਨੇਡਾ ਦੇ ਸਭ ਤੋਂ ਮਸ਼ਹੂਰ ਮੰਨੇ ਜਾਣ ਵਾਲੇ ਕੰਸਲਟੈਂਟਸ ਚੋਂ ਇੱਕ ਹਨ। ਬੀਤੇ ਦਿਨੀ ਬਰੈਂਪਟਨ ਇਮੀਗ੍ਰੇਸ਼ਨ ਕੰਸਲਟੈਂਟ ਦੇ ਚੌਥੇ ਵਰ੍ਹੇਗੰਢ ਦੇ ਮੌਕੇ ਉੱਤੇ ਇਮੀਗ੍ਰੇਸ਼ਨ ਫੇਅਰ ਦੀ ਸ਼ੁਰੂਆਤ ਕੀਤੀ ਗਈ। ਇਹ ਫੇਅਰ 2 ਦਿਨਾਂ ਲਈ ਰੱਖਿਆ ਗਿਆ ਸੀ, ਜਿੱਥੇ ਬਰੈਂਪਟਨ ਇਮੀਗ੍ਰੇਸ਼ਨ ਸਰਵਿਸਿਜ਼ ਵੱਲੋਂ ਲੋਕਾਂ ਨੂੰ ਫ੍ਰੀ ਕੰਸਲਟੇਸ਼ਨ ਮੁਹੱਈਆ ਕਰਵਾਈ ਗਈ ਸੀ। ਸੋ ਬਰੈਂਪਟਨ ਇਮੀਗ੍ਰੇਸ਼ਨ ਕੰਸਲਟੈਂਸੀ ਹਰੇਕ ਸਾਲ ਦੀ ਤਰ੍ਹਾਂ ਅੱਜ ਆਪਣੀ ਐਨੀਵਰਸਰੀ ਸੈਲੀਬ੍ਰੇਟ ਕਰ ਰਹੀ ਹੈਗੀ ਆ। ਮੈਨੂੰ ਬਹੁਤ ਮਾਣ ਨਾਲ ਇਹ ਗੱਲ ਕਹਿਣ ਦਾ ਮੌਕਾ ਮਿਲਦਾ ਪਿਆ ਹੈ ਕਿ ਬਰੈਂਪਟਨ ਇਮੀਗ੍ਰੇਸ਼ਨ ਕੰਸਲਟੈਂਸੀ ਕੁਝ ਸਾਲ ਪਹਿਲਾਂ ਇੱਕ ਘਰ ਦੇ ਕਮਰੇ ਤੋਂ ਸਟਾਰਟ ਹੋਈ ਸੀਗੀ। ਅੱਜ ਬਰੈਂਪਟਨ ਇਮੀਗ੍ਰੇਸ਼ਨ ਕੰਸਲਟੈਂਸੀ ਓਨਟਾਰੀਓ ਦੀ ਵਨ ਆਫ ਦ ਬਿਗੈਸਟ ਇਮੀਗ੍ਰੇਸ਼ਨ ਕੰਪਨੀ ਆ, ਜਸਟ ਬਿਕਾਜ਼ ਆਫ ਦ ਟੀਮ। ਜਿਹੜੀ ਟੀਮ ਆ ਸਾਡੀ, ਜਿਹੜੇ ਸਾਡੇ ਕਲਾਇੰਟਸ ਨੇ ਜਿਨ੍ਹਾਂ ਨੇ ਸਾਡੇ 'ਤੇ ਇੰਨਾ ਜ਼ਿਆਦਾ ਟਰਸਟ ਕੀਤਾ, ਉਹਨਾਂ ਕਰਕੇ ਅੱਜ ਇਸ ਬੁਲੰਦੀਆਂ ਤੱਕ ਅਸੀਂ ਪਹੁੰਚੇ ਹਾਂ।
ਇੰਨਾ ਹੀ ਨਹੀਂ ਹੈ, ਇਸ ਇਵੈਂਟਸ ਦੇ ਵਿੱਚ ਜਿੱਥੇ 800 ਤੋਂ ਵੱਧ ਰਜਿਸਟ੍ਰੇਸ਼ਨ ਹੈਗੀ ਅਗਲੇ 2 ਦਿਨਾਂ ਦੇ ਵਿੱਚ 800 ਤੋਂ ਵੱਧ ਲੋਕ ਇਮੀਗ੍ਰੇਸ਼ਨ ਦੀ ਹੈਲਪ ਲੈਣ ਵਾਸਤੇ ਆ ਰਹੇ ਨੇ। ਹੋਰ ਇਹ ਸਿਰਫ ਬਿਜ਼ਨਸ ਓਪਰਚੁਨਿਟੀਜ਼ ਨਹੀਂ ਹੁੰਦੀਆਂ ਜਾਂ ਐਨੀਵਰਸਰੀ ਸੈਲੀਬ੍ਰੇਟ ਕਰਨ ਦੀ ਗੱਲ ਨਹੀਂ ਹੁੰਦੀ, ਇਟਸ ਟਾਈਮ ਟੂ ਗਿਵ ਬੈਕ ਟੂ ਕਮਿਊਨਿਟੀ। ਸੋ 6 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਅਸੀਂ ਫੂਡ ਡਰਾਈਵ ਅਤੇ ਕਲੋਥ ਡਰਾਈਵ ਰਨ ਕਰਦੇ ਹਾਂ, ਹਰੇਕ ਸਾਲ ਹੀ ਕਰਦੇ ਹੈਗੇ ਹਾਂ, ਸੋ ਡੈਟ ਅਸੀਂ ਕਮਿਊਨਿਟੀ ਦੇ ਵਿੱਚ ਜੋ ਕਮਿਊਨਿਟੀ ਸਾਨੂੰ ਇੰਨਾ ਪਿਆਰ ਦਿੰਦੀ ਹੈ ਉਸ ਕਮਿਊਨਿਟੀ ਨੂੰ ਅਸੀਂ ਵੀ ਕੁਝ ਵਾਪਸ ਦੇ ਸਕੀਏ। ਅਸੀਂ ਟੈਂਪਰੇਰੀ ਰੈਜ਼ੀਡੈਂਟਸ ਤੋਂ ਲੈ ਕੇ ਪਰਮਾਨੈਂਟ ਰੈਜ਼ੀਡੈਂਟਸ, ਰੈਫਿਊਜੀਜ਼, ਅਪੀਲਸ, PFLs, ਮਿਸਰੈਪ੍ਰੈਜ਼ੈਂਟੇਸ਼ਨਸ ਸਾਰਾ ਕੁਝ ਟੇਕ ਕੇਅਰ ਕਰਦੇ ਹਾਂ। ਸੋ ਆਪਣੇ ਪਰਿਵਾਰ ਨੂੰ ਲੈ ਕੇ ਆਓ, ਜੇ ਇੱਥੇ ਆ ਉਹਨਾਂ ਨੂੰ ਨਾਲ ਲੈ ਕੇ ਆਓ, ਜੇ ਇੰਡੀਆ 'ਚ ਆ ਤਾਂ ਉਹਨਾਂ ਨੂੰ ਸੱਦੋ ਅਤੇ ਅਸੀਂ ਲੈ ਕੇ ਆਵਾਂਗੇ ਉਹਨਾਂ ਲਈ ਤੁਹਾਨੂੰ ਅਤੇ ਫੈਮਿਲੀ ਰੀਯੂਨੀਫਿਕੇਸ਼ਨ ਕਰਾਵਾਂਗੇ। ਇਸ ਇਮੀਗ੍ਰੇਸ਼ਨ ਫੇਅਰ ਨੂੰ ਸਹਿਯੋਗ ਦੇਣ ਲਈ ਫੈਡਰਲ NDP ਆਗੂ ਜਗਮੀਤ ਸਿੰਘ ਸਣੇ ਕਈ ਸਿਆਸੀ ਸ਼ਖਸੀਅਤਾਂ ਖਾਸ ਤੌਰ ਤੇ ਪਹੁੰਚੀਆਂ। ਬਹੁਤ ਮਾਣ ਹੈ ਕਿ ਅੱਜ ਬਰੈਂਪਟਨ ਇਮੀਗ੍ਰੇਸ਼ਨ ਕੰਸਲਟੈਂਸੀ ਦੇ 4 ਸਾਲ ਵਰ੍ਹੇਗੰਢ ਹੋ ਰਿਹਾ ਅਤੇ ਇਸ 4 ਸਾਲ ਦੇ ਵਰ੍ਹੇਗੰਢ ਨੂੰ ਮਨਾਉਣ ਲਈ ਪੂਰੇ ਟੀਮ ਨੇ ਕਈ ਕੁਛ ਉਪਰਾਲੇ ਰੱਖੇ। ਇੱਕ ਤਾਂ ਕਲੋਥਿੰਗ ਐਂਡ ਫੂਡ ਡਰਾਈਵ ਹੋ ਰਿਹਾ ਅਤੇ ਦੂਜਾ ਇੱਕ ਫ੍ਰੀ ਇਮੀਗ੍ਰੇਸ਼ਨ ਸੈਮੀਨਾਰ ਹੋ ਰਿਹਾ। ਬਹੁਤ ਮਾਣ ਵਾਲੀ ਗੱਲ ਆ ਕਿ ਇੰਨਾ ਸੋਹਣੇ ਉਪਰਾਲੇ ਦੇ ਨਾਲ 4 ਸਾਲ ਦੇ ਵਰ੍ਹੇਗੰਢ ਮਨਾ ਰਹੇ ਨੇ ਅਤੇ ਮੈਨੂੰ ਮਾਣ ਹੈ ਕਿ ਮੈਂ ਵੀ ਸ਼ਾਮਲ ਇਸ ਖੁਸ਼ੀ ਦੇ ਇਸ ਸੈਲੀਬ੍ਰੇਸ਼ਨ ਦੇ ਵਿੱਚ I can participate, so I'm very happy to be here. Great to be here at the Brampton Immigration Consultancy for their 4-year anniversary. It's been a terrific company for the last 4 years, helping people achieve the dream of coming to Canada and building a great life here, and we're grateful for the excellent service they provide. ਇਹਨਾਂ ਦੇ ਜਿਹੜੀ free consultation ਦੇ ਰਹੇ ਆ ਉਹਨਾਂ ਨੂੰ ਬਹੁਤ ਵਧਾਈਆਂ ਇਸ ਚੀਜ਼ 'ਤੇ, ਐਂਡ ਆਲਸੋ ਜਸਟ ਦ ਗਰੋਥ ਆਫ ਦੇਅਰ ਕੰਪਨੀ ਇਟਸ ਵੈਰੀ ਇੰਪ੍ਰੈਸਿਵ। ਸਾਰੇ ਦੁਨੀਆ ਦੇ ਵਿੱਚ ਇਹਨਾਂ ਦੇ ਆਫਿਸਿਸ ਖੁੱਲ੍ਹ ਰਹੇ ਨੇ ਐਂਡ ਦੇ ਆਰ ਸਪੋਰਟਿੰਗ ਪੀਪਲ। ਵੀ ਜਿਹੜੇ ਕਹਿ ਸਕਦੇ ਹਾਂ ਵੀ ਦ ਬਿਗੇਸਟ ਮੂਵ ਆਫ ਦੇਅਰ ਲਾਈਫ ਟੂ ਕਮ ਟੂ ਕੈਨੇਡਾ, ਐਂਡ ਐਜ਼ ਕੈਨੇਡੀਅਨਸ ਆਪਾਂ ਬੜੇ ਅਪਰੀਸ਼ੀਏਟ ਕਰਦੇ ਹਾਂ ਵੀ ਸਾਰੀ ਦੁਨੀਆ ਤੋਂ ਇੱਥੇ ਕੈਨੇਡਾ ਵਿੱਚ ਮੂਵ ਹੋ ਰਹੇ ਨੇ ਲੋਕ। ਇਟਸ ਵੈਰੀ ਇੰਪੋਰਟੈਂਟ ਫॉर ਕੈਨੇਡਾ, ਇਟਸ ਇੰਪੋਰਟੈਂਟ ਫॉर ਆਰ ਇਕੋਨਮੀ, ਇਟਸ ਸਮਥਿੰਗ ਵੀ ਨੀਡ। ਇਹ ਨਿਊ ਕਮਰਸ ਨੂੰ ਇੱਥੇ ਲੈ ਕੇ ਆ ਰਹੇ ਨੇ, and not just that, he's giving back and letting them succeed when they come here. So this is the success, this is the main pillar of Canada. As our federal leader, Jagmeet Singh, just said, it is so critical that we are inviting and bringing more talented, wonderful people back into Canada. We are a welcoming country. We must ensure we continue to be a welcoming country, and we must urge people, though, to get as much information as you can before you come to Canada. Seek out good advice from folks like this, because it's really important that you come here equipped and we, because we want you. We really have a lot of opportunities here, a lot of jobs. You know, people have come to Canada from all over the world for many generations and centuries. ਜ਼ਿਕਰਯੋਗ ਹੈ ਕਿ ਫੈਡਰਲ ਸਰਕਾਰ ਵੱਲੋਂ ਹਾਲ ਹੀ ਵਿੱਚ ਐਲਾਨ ਕੀਤਾ ਗਿਆ ਸੀ ਕਿ ਅਗਲੇ 5 ਸਾਲਾਂ ਦੇ ਦੌਰਾਨ ਹਰ ਸਾਲ 5 ਲੱਖ ਇਮੀਗ੍ਰੈਂਟਸ ਨੂੰ ਕੈਨੇਡਾ ਲਿਆਂਦਾ ਜਾਏਗਾ ਅਤੇ ਕੈਨੇਡਾ ਵਿੱਚ ਆ ਰਹੀ ਲੇਬਰ ਸ਼ਾਰਟੇਜ ਨੂੰ ਪੂਰਾ ਕਰਨ ਲਈ ਨਵੀਆਂ ਆਕੂਪੇਸ਼ਨਲ ਕੈਟਾਗਰੀਜ਼ ਖੋਲ੍ਹਣ ਦਾ ਵੀ ਐਲਾਨ ਕੀਤਾ ਗਿਆ ਸੀ। ਕੈਮਰਾਮੈਨ ਤਰੁਣ ਕੁਮਾਰ ਦੇ ਨਾਲ ਤਰੁਣਦੀਪ ਸਿੰਘ, PTC ਨਿਊਜ਼, ਬਰੈਂਪਟਨ, ਕੈਨੇਡਾ। ਤੇ ਹੁਣ ਗੱਲ ਕਰਾਂਗੇ ਮੌਸਮ ਦੀ। ਗ੍ਰੇਟਰ ਟੋਰਾਂਟੋ ਏਰੀਆ ਦੇ ਕਈ ਇਲਾਕਿਆਂ ਦੇ ਵਿੱਚ ਫ੍ਰੀਜ਼ਿੰਗ ਰੇਨ ਸਣੇ ਭਾਰੀ ਬਰਫ਼ਬਾਰੀ ਦਰਜ ਕੀਤੀ ਗਈ। ਦੱਸ ਦਈਏ ਕਿ ਕਈ ਹਿੱਸਿਆਂ ਦੇ ਵਿੱਚ 10 ਸੈਂਟੀਮੀਟਰ ਤੱਕ ਬਰਫ਼ਬਾਰੀ ਹੋਈ, ਜਿਸ ਕਰਕੇ ਕਈ ਇਲਾਕਿਆਂ ਵਿੱਚ ਸੜਕਾਂ ਦੀ ਹਾਲਤ ਕਾਫੀ ਖਰਾਬ ਰਹੀ। ਸਰਦੀਆਂ ਦੇ ਇਸ ਤੂਫਾਨ ਦੌਰਾਨ 70 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲੀਆਂ। ਟੋਰਾਂਟੋ ਏਰੀਆ ਦੇ ਕਈ ਸਕੂਲ ਬੋਰਡਸ ਵੱਲੋਂ ਸਕੂਲ ਬੱਸ ਸਰਵਿਸ ਨੂੰ ਰੱਦ ਕਰ ਦਿੱਤਾ ਗਿਆ ਸੀ, ਪਰ ਵੀਰਵਾਰ ਨੂੰ ਸਕੂਲ ਖੁੱਲੇ ਰਹੇ। ਇਸ ਵਿੰਟਰ ਸਟਾਰਮ ਦੇ ਦੌਰਾਨ ਡਰਾਈਵਰਾਂ ਦੀ ਵਿਜ਼ਿਬਿਲਿਟੀ 0 ਹੋ ਗਈ ਸੀ। ਅਧਿਕਾਰੀਆਂ ਵੱਲੋਂ ਡਰਾਈਵਰਾਂ ਨੂੰ ਖਾਸ ਕਰਕੇ ਸਨੋ ਟਾਇਰਸ ਲਗਵਾਉਣ ਤੇ ਗੱਡੀ ਧਿਆਨ ਨਾਲ ਚਲਾਉਣ ਦੀ ਅਪੀਲ ਕੀਤੀ ਗਈ। ਸੋ PTC ਨਾਰਥ ਅਮਰੀਕਾ ਨਿਊਜ਼ ਬੁਲੇਟਿਨ ਦੇ ਵਿੱਚ ਐਸਨ ਅੱਜ ਦੀਆਂ ਖਬਰਾਂ। ਫਿਲਹਾਲ ਮੈਨੂੰ ਦਿਓ ਇਜਾਜ਼ਤ ਤੇ ਦੇਸ਼ ਦੁਨੀਆ ਦੀਆਂ ਖਬਰਾਂ ਲਈ ਤੁਸੀਂ ਬਣੇ ਰਹੋ PTC ਨਿਊਜ਼ ਦੇ ਨਾਲ। My name is Jim. We're spreading salt across the skyway, trying to open up this road for slipping. Lots of ice. We have 2 tractor trailers that are Niagara bound that can't get down. They are jackknifing as they are trying to get down to the bottom.